ਹਾਂਜੀ ਦੀ ਨਮਸਤੇ। ਨਮਸਤੇ ਜੀ। ਕੀ ਨਾਮ ਤੁਹਾਡਾ? ਪ੍ਰੇਮਲਤਾ। ਕਿੱਥੋਂ ਆਏ ਜੇ? ਭਿੱਖੀ ਵਿੰਡਾ। ਠੀਕ ਹੈ, ਕਿੰਨੀ ਦੇਰ ਹੋ ਗਈ ਥੈਰੇਪੀ ਛੱਡੀ ਨੂੰ? 5 ਕੁ ਮਹੀਨੇ। 5 ਮਹੀਨੇ ਹੋ ਗਏ ਥੈਰੇਪੀ ਛੱਡੀ ਨੂੰ। ਤੇ ਕੀ ਮੁਸ਼ਕਿਲ ਸੀ ਤੁਹਾਨੂੰ? ਮੈਨੂੰ ਸਾਹ ਚੜ੍ਹਦਾ ਸੀ ਜੀ, ਧੁੰਦਾਂ ਪੈ ਜਾਣੀਆਂ, ਖਾਂਸੀ ਲੱਗ ਜਾਣੀ ਤੇ ਉੱਠਿਆ ਨਾ ਜਾਣਾ, ਕੋਈ ਕੰਮ ਨਾ ਕਰਨਾ। ਠੀਕ ਹੈ। ਥਕਾਵਟ ਹੋ ਜਾਣੀ। ਥਕਾਵਟ ਜ਼ਿਆਦਾ ਹੋ ਜਾਂਦੀ ਸੀ। ਅੱਛਾ। ਤੇ ਹੁਣ ਠੀਕ ਹੈ। ਐਰਕੇ ਠੀਕ ਰਿਹਾ ਬਿਲਕੁਲ। ਅੱਗੇ ਹਰ ਸਿਆਲ ਤੁਹਾਡਾ ਮਤਲਬ ਇਹੀ ਹਾਲ ਹੋ ਜਾਂਦਾ ਸੀ? ਹਾਂਜੀ, ਹਰ ਸਿਆਲ। ਗਰਮੀ ਵੀ ਬਹੁਤ ਹੁੰਦਾ ਹੈ। ਗਰਮੀਆਂ 'ਚ ਮੈਂ ਠੀਕ ਰਹੀ ਹਾਂ। ਅੱਛਾ, ਗਰਮੀਆਂ 'ਚ ਵੀ ਐਰਕੇ ਠੀਕ ਰਿਹਾ ਤੇ ਹੁਣ ਸਿਆਲ ਵੀ ਤੁਹਾਡਾ ਠੀਕ ਹੈ। ਠੀਕ ਹੈ। ਹੁਣ ਦਵਾਈ ਦੁਬਾਰਾ ਲੈਣ ਦੀ ਲੋੜ ਤੇ ਨਹੀਂ ਪਈ? ਨਹੀਂ, ਦਵਾਈ ਨਹੀਂ ਲਈ। ਠੀਕ ਹੈ, ਮਿਹਰਬਾਨੀ ਕਰਕੇ। ਠੀਕ ਹੈ, ਹੋਰ ਕੋਈ ਗੱਲਬਾਤ? ਹਾਂ ਠੀਕ, ਵਧੀਆ।